अस्सलाम वालेकुम डियर यूट्यूबर टीम की हाल चाल है ਤੁਹਾਡਾ ਤੇ ਉਮੀਦ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਮੇਰੀ ਵੀਡੀਓਜ਼ ਨੂੰ ਵੇਖਦੇ ਹੋਵੋਗੇ ਤੇ ਇਹ ਜੇ ਮੇਰਾ ਪਹਿਲਾ ਅੱਜ ਦਾ ਵਲੌਗ ਤੇ ਇਹ ਤੁਸੀਂ ਵੇਖ ਕੇ ਤੇ ਮੈਨੂੰ ਦੱਸਣਾ ਕਿ ਤੁਹਾਨੂੰ ਕਿਹਦਾ ਲੱਗਾ ਤੇ ਤੁਹਾਨੂੰ ਨਜ਼ਰ ਤੇ ਆ ਹੀ ਰਿਹਾ ਹੋਵੇਗਾ ਕਿ ਅੱਜ ਅਸੀਂ ਕੀ ਬਣਾਉਣਾ ਚਾਹ ਰਹੇ ਹਾਂ ਤੇ ਅੱਜ ਅਸੀਂ ਬਣਾਉਣਾ ਚਾਹ ਰਹੇ ਹਾਂ ਚਾਟ ਘਰ ਦੀ ਬਣੀ ਹੋਈ ਦੇਸੀ ਚਾਟ ਰੈਸਪੀ ਅੱਜ ਦੀ ਤੁਹਾਨੂੰ ਸ਼ੇਅਰ ਕਰਾਂਗੇ। ਇਹ ਤੁਹਾਡੇ ਸਾਹਮਣੇ ਨਜ਼ਰ ਆ ਰਹੇ ਨੇ ਅਸਾਂ ਛੋਟੇ ਛੋਟੇ ਪੀਸ ਆਲੂ ਕੱਟ ਕਰਕੇ ਬੋਇਲ ਕਰ ਲਏ ਹੋਏ ਨੇ ਤੇ ਉਹਨਾਂ ਨੂੰ ਅਸੀਂ ਇੱਕ ਬੋਲ ਦੇ ਵਿੱਚ ਡਾਲ ਰਹੇ ਹਾਂ। ਆਲੂਆਂ ਨੂੰ ਥੋੜਾ ਠੰਡਾ ਹੋ ਲੈਣ ਦਿਓ ਤੇ ਉਸ ਤੋਂ ਬਾਅਦ ਫਿਰ ਅਸੀਂ ਇਹਦੇ ਵਿੱਚ ਚਾਟ ਮਿਕਸ ਕਰਨੇ ਆ। ਲੋ ਜੀ ਇਹ ਤੁਹਾਡੇ ਸਾਹਮਣੇ ਆਲੂਆਂ ਦੀ ਲੁੱਕ ਨਜ਼ਰ ਆ ਰਹੀ ਹੈ ਤੇ ਉਹਦੇ ਵਿੱਚ ਅਸਾਂ ਪਾ ਲਿਆ ਜੇ ਵਾਈਟ ਚਨੇ ਸਫੇਦ ਚਨੇ ਚਿੱਟੇ ਜਿਹੜੇ ਨੇ ਉਹ ਪਾ ਲੈਣੇ। ਤੁਸੀਂ ਇਹਦੀ ਜਗ੍ਹਾ ਕਾਲੇ ਚਨੇ ਵੀ ਯੂਜ਼ ਕਰ ਸਕਦੇ ਹੋ ਲੇਕਿਨ ਉਹ ਵਾਲੀ ਲੁੱਕ ਅੱਛੀ ਨਹੀਂ ਲੱਗਦੀ ਤੇ ਨਾ ਹੀ ਨਾ ਉਸਦਾ ਜ਼ਾਇਕਾ ਹੁੰਦਾ ਹੈ। ਤੇ ਦੂਸਰੇ ਨੰਬਰ ਤੇ ਤੁਸੀਂ ਅਗਰ ਇਹਦੇ ਵਿੱਚ ਲੋਬੀਆ ਐਡ ਕਰਨਾ ਚਾਹੋ ਤੇ ਤੁਸੀਂ ਉਹ ਵੀ ਕਰ ਸਕਦੇ ਹੋ। ਤੇ ਤੀਸਰੇ ਨੰਬਰ ਤੇ ਚੀਜ਼ ਆ ਜਾਂਦੀ ਹੈ ਜੀ ਪਿਆਜ਼ ਜਿਹੜਾ ਕਿ ਅਸਾਂ ਬਰੀਕ ਕਟਿੰਗ ਕਰਕੇ ਇਹਦੇ ਵਿੱਚ ਡਾਲ ਲੈਣੇ। ਪਿਆਜ਼ ਤੁਹਾਨੂੰ ਪਤਾ ਹੈ ਇੱਕ ਖਾਸ ਚੀਜ਼ ਹੈ ਜਿਹੜੀ ਕਿ ਚਾਟ ਦੇ ਵਿੱਚ ਲਾਜ਼ਮੀ ਕਰਾਰ ਦਿੱਤੀ ਜਾਂਦੀ ਲੇਕਿਨ ਅਸੀਂ ਇਸ ਚਾਟ ਨੂੰ ਮਜ਼ੀਦ ਜ਼ਾਇਕੇਦਾਰ ਬਣਾਉਣ ਲਈ ਇਹਦੇ ਵਿੱਚ ਇੱਕ ਹੋਰ ਨਵੀਂ ਚੀਜ਼ ਐਡ ਕੀਤੀ ਹੈ। ਤੇ ਪਹਿਲੇ ਅਸੀਂ ਟਮਾਟਰ ਤੇ ਹਰੀਆਂ ਮਿਰਚਾਂ ਐਡ ਕਰ ਰਹੇ ਹਾਂ। ਇਹ ਤੁਸੀਂ ਆਪਣੇ ਹਸਬੇ ਮਾਮੂਲ ਜ਼ਾਇਕੇ ਦੇ ਮੁਤਾਬਕ ਐਡ ਕਰ ਸਕਦੇ ਹੋ। ਮੈਂ ਸਾਨੂੰ ਇੰਨੇ ਟਮਾਟਰ ਪਸੰਦ ਨਹੀਂ ਇਸ ਲਈ ਮੈਂ ਥੋੜ੍ਹਾ ਜਿਹਾ ਡਾਲ ਲਿਆ। ਤੇ ਇਹ ਜਿਹੀ ਉਹ ਚੀਜ਼ ਜਿਹੜੀ ਤੁਹਾਨੂੰ ਕਹਿ ਰਹੀ ਹਾਂ ਕਿ ਚਾਟ ਨੂੰ ਬਹੁਤ ਹੀ ਮਜ਼ੇਦਾਰ ਤੇ ਜ਼ਾਇਕੇਦਾਰ ਬਣਾ ਦੇਗੀ ਬੰਦ ਗੋਭੀ। ਮਾਮੂਲੀ ਤਕਰੀਬਨ ਥੋੜ੍ਹੇ ਬਹੁਤ ਲੋਕ ਇਸ ਨੂੰ ਪਸੰਦ ਕਰ